ਸ਼ਲੋਕ ਮਹੱਲਾ ਪੰਜਵਾ। ਗੁਰ ਨਾਨਕ ਹਰ ਨਾਮ ਦ੍ਰਿੜਾਇਆ, ਭੰਨਣ ਘੜਨ ਸਮਰੱਥ। ਪ੍ਰਭ ਸਦਾ ਸਮਲਹਿ ਮਿੱਤਰ ਤੂੰ, ਦੁੱਖ ਸਬਾਇਆ ਲੱਥ। ਮਹੱਲਾ ਪੰਜਵਾ। ਖੁਦਿਆ ਵੰਤ ਨਾ ਜਾਣਾਈ, ਲਾਜ ਕੁਲਾਜ ਕਬੂਲ। ਨਾਨਕ ਮੰਗੈ ਨਾਮ ਹਾਰ, ਕਰ ਕਿਰਪਾ ਸੰਜੋਗ। ਪੌੜੀ। ਹੁਣ ਇੱਥੇ ਪੌੜੀ ਨਾਲ ਨਾ ਇਕੱਲਾ ਪੰਜ ਅੰਗ ਆਇਆ ਅਤੇ ਨਾ ਮਹੱਲਾ ਪੰਜਵਾ ਆਇਆ। ਹੁਣ ਇੱਥੋਂ ਇਹੀ ਸਮਝਣਾ ਕਿ ਹੁਣ ਫਿਰ ਇਹ ਪੌੜੀਆਂ ਅੱਗੇ ਚੌਥੇ ਪਾਤਸ਼ਾਹ ਜੀ ਦੀਆਂ ਉਚਾਰਨ ਕੀਤੀਆਂ ਆ ਰਹੀਆਂ ਨੇ। ਹਾਂਜੀ। ਪੌੜੀ। ਜੇ ਵੇਹੇ ਕਰਮ ਕਮਾਵਦਾ, ਤੇ ਵੇਹੇ ਫਲ ਤੇ। ਚੱਪੇ ਤੱਤਾ ਲੋਹ ਸਾਰ, ਵਿੱਚ ਸੰਘੈ ਪਲ ਤੇ। ਘੱਤ ਗਲਾਵਾਂ ਚਾਲਿਆ, ਤਿੰਨ ਦੂਤ ਅਮਲ ਤੇ। ਕਾਈ ਆਸ ਨ ਪੁੰਨੀਆ, ਨਿਤ ਪਰਮਲ ਹਿਰਤੇ। ਕੀਆ ਨਾ ਜਾਣੈ ਅਕਿਰਤ ਘਾਣ, ਵਿੱਚ ਜੋਨੀ ਫਿਰਤੇ। ਸਭੇ ਧਿਰਾਂ ਨਿਖੁੱਟੀਅਸ, ਹਿਰ ਲਈਅਸ ਧਰ ਤੇ। ਵਿਜਣ ਕਲਹਿ ਨਾ ਦੇਵਦਾ, ਤਾਂ ਲਇਆ ਕਰਤੇ। ਜੋ ਜੋ ਕਰਤੇ ਅਹੰ ਮੇਉ, ਝੜ ਧਰਤੀ। ਜੋ ਜੋ ਕਰਤੇ ਅਹੰ ਮੇਉ, ਝੜ ਧਰਤੀ ਪੜਤੇ। ਪੜਤੇ ਪੋਲਾ ਪਾਠ ਜਿਵੇਂ ਕੀਤਾ ਗਿਆ ਹੈ, ਇੱਥੇ ਪੜਤੇ ਨਹੀਂ ਬੋਲਣਾ। ਜੋ ਜੋ ਕਰਤੇ ਅਹੰ ਮੇਉ, ਝੜ ਧਰਤੀ ਪੜਤੇ। ਜਿਹੜੇ ਜਿਹੜੇ ਵੀ ਅਹੰਕਾਰ ਕਰਦੇ ਨੇ, ਉਹ ਝੜ ਕੇ ਧਰਤੀ 'ਤੇ ਪੈ ਜਾਂਦੇ ਨੇ, ਭਾਵ ਮੂਧੇ ਮੂੰਹ ਡਿੱਗਦੇ ਨੇ। ਇਉਂ ਪੜਤੇ ਪਾਠ ਕਰਨਾ, ਪੜਤੇ ਨਹੀਂ। ਹਾਂਜੀ। ਜੋ ਜੋ ਕਰਤੇ ਅਹੰ ਮੇਉ, ਝੜ ਧਰਤੀ ਪੜਤੇ। ਸਲੋਕ ਮਹੱਲਾ ਤੀਜਾ। ਗੁਰਮੁਖ ਗਿਆਨ ਵਿਵੇਕ ਬੁੱਧ ਹੋਏ, ਹਰ ਗੁਣ ਗਾਵੈ ਹਿਰਦੈ ਹਾਰ ਪਰੋਏ। ਪਵਿੱਤ ਪਾਵਨ ਪਰਮ ਵਿਚਾਰੀ, ਜੇ ਓਸ ਮਿਲੈ ਤਿਸ ਪਾਰ ਉਤਾਰੀ। ਅੰਤਰ ਹਰ ਨਾਮ ਵਾਸਨਾ ਸਮਾਣੀ, ਹਰ ਦਰ ਸੋਭਾ ਮਹਾ ਉੱਤਮ ਬਾਣੀ। ਜੇ ਪੁਰਖ ਸੁਣੈ ਸੋ ਹੋਇ ਨਿਹਾਲ, ਨਾਨਕ ਸਤਿਗੁਰ ਮਿਲਿਆ ਪਾਇਆ ਨਾਮ ਧਨ ਮਾਲ। ਮਹੱਲਾ ਚੌਥਾ। ਸਤਿਗੁਰ ਕੇ ਜੀ ਕੀ ਸਾਰ ਨਾ ਜਾਪੈ, ਕੇ ਪੂਰੈ ਸਤਿਗੁਰ ਭਾਵੈ। ਗੁਰ ਸਿੱਖਾਂ ਅੰਦਰ ਸਤਿਗੁਰੂ ਵਰਤੈ, ਜੋ ਸਿੱਖਾਂ ਨੂੰ ਲੋਚੈ ਸੋ ਗੁਰ ਖੁਸ਼ੀ ਆਵੈ। ਸਤਿਗੁਰ ਆਖੈ ਸੋ ਕਾਰ ਕਮਾਵਨ, ਸੋ ਜਪ ਕਮਾਵਹਿ। ਗੁਰ ਸਿੱਖਾਂ ਕੀ ਘਾਲ, ਸੱਚਾ ਥਾਏ ਪਾਵੈ। ਇਸ ਪੰਗਤੀ ਦੀਆਂ ਜਮਕਾਂ 'ਤੇ ਵਿਸ਼ਰਾਮ। ਮਹਾਰਾਜ ਫਰਮਾਉਂਦੇ ਨੇ, ਸਤਿਗੁਰ ਆਖੈ ਸੋ ਕਾਰ ਕਮਾਵਨ, ਸੋ ਜਪ ਕਮਾਵੈ ਹੈ। ਇਉਂ ਵਿਸ਼ਰਾਮ ਲੱਗੇਗਾ ਜੀ। ਗੁਰਸਿੱਖਾਂ ਕੀ ਘਾਲ, ਸੱਚਾ ਥਾਏ ਪਾਵੈ। ਹਾਂਜੀ। ਸਤਿਗੁਰ ਆਖੈ ਸੋ ਕਾਰ ਕਮਾਵਨ, ਸੋ ਜਪ ਕਮਾਵਹਿ। ਗੁਰਸਿੱਖਾਂ ਕੀ ਘਾਲ, ਸੱਚਾ ਥਾਏ ਪਾਵੈ। ਵਿਣ ਸਤਿਗੁਰ ਕੇ ਹੁਕਮੈ, ਜੇ ਗੁਰਸਿੱਖਾਂ ਪਾਸ ਉਹ ਕੰਮ ਕਰਾਇਆ ਲੋੜੇ, ਤਿਸ ਗੁਰਸਿੱਖ ਫਿਰ ਨੇੜ ਨਾ ਆਵੈ। ਹਾਂਜੀ। ਹੁਕਮੈ ਅਤੇ ਜਮਕ, ਲੋੜੇ ਅਤੇ ਵਿਸ਼ਰਾਮ। ਠੀਕ ਹੈ ਜੀ। ਗੁਰ ਸਤਿਗੁਰ ਅੱਗੇ ਕੋ ਜੀਓ ਲਾਏ ਘਾਲੈ, ਤਿਸੇ ਅੱਗੇ ਗੁਰਸਿੱਖ ਕਾਰ ਕਮਾਵੈ। ਜੇ ਠੱਗੀ ਆਵੈ ਠੱਗੀ ਉੱਠ ਜਾਏ, ਤਿਸ ਨੇੜੇ ਗੁਰਸਿੱਖ ਮੂਲ ਨਾ ਆਵੈ। ਬ੍ਰਹਮ ਵਿਚਾਰ ਨਾਨਕ ਆਖ ਸੁਣਾਵੈ, ਜੇ ਵਿਣ ਸਤਿਗੁਰ ਕੇ ਮਨ ਮੰਨੇ ਕੰਮ ਕਰਾਏ, ਸੋ ਜੰਤ ਮਹਾ ਦੁੱਖ ਪਾਵੈ। ਜੇ ਵਿਣ ਸਤਿਗੁਰ ਕੇ ਮਨ ਮੰਨੇ ਕੰਮ ਕਰਾਏ, ਸੋ ਜੰਤ ਮਹਾ ਦੁੱਖ ਪਾਵੈ। ਪੌੜੀ। ਤੂੰ ਸੱਚਾ ਸਾਹਿਬ ਅਤ ਵੱਡਾ, ਤੂੰ ਹੈ ਜੇਵੜ ਤੂੰ ਵੱਡ ਵੱਡੇ। ਜਿਸ ਤੂੰ ਮਿਲ ਹੈ ਸੋ ਤੁਧ ਮਿਲੈ, ਤੂੰ ਆਪੇ ਬਖਸ਼ ਲੈ ਹੈ ਲੇਖਾ ਛੱਡੇ। ਜਿਸਨੋ ਤੂੰ ਆਪ ਮਿਲਾਏਦਾ, ਸੋ ਸਤਿਗੁਰ ਸੇਵੇ ਮਨ ਗੱਡ ਗੱਡੇ। ਤੂੰ ਸੱਚਾ ਸਾਹਿਬ ਸੱਚ, ਤੂੰ ਸਭ ਜੀਓ ਪਿੰਡ ਚੰਮ ਤੇਰਾ ਹੱਡੇ। ਜਿਉਂ ਭਾਵੈ ਤਿਉਂ ਰੱਖ ਤੂੰ ਸੱਚਿਆ, ਨਾਨਕ ਮਨ ਆਸ ਤੇਰੀ ਵੱਡ ਵੱਡੇ। ਸ਼ੁੱਧ